ਇਹਨਾਂ ਦਾ ਜਿਹੜਾ MLA ਤੋਂ ਥੱਲੇ ਵੀ ਕੋਈ ਪ੍ਰਧਾਨ ਆ ਨਾ, ਉਹ ਵੀ ਗਨਮੈਨ। ਠੀਕ ਹੈ ਜੀ। ਸਾਡੇ ਜਿਹੜੇ ਆਪਣਾ ਮਾਨ ਸਾਹਿਬ ਦੇ ਮਾਤਾ ਜੀ ਆ, ਭੈਣ ਆ, ਉਹਨਾਂ ਦੀ ਵਾਈਫ ਆ, ਉਹਨਾਂ ਕੋ ਗਨਮੈਨ। ਯਾਰ ਕਿੱਥੇ ਗਏ ਆਮ ਲੋਕ? ਉਹ ਕਮ ਸੇ ਕਮ ਜਿਹੜੀਆਂ ਗੱਲਾਂ ਕੀਤੀਆਂ ਉਹਨਾਂ ਤੇ ਹੀ ਖਰੇ ਉਤਰ ਆਉਂਦੇ। ਹੁਣ ਕਮ ਸੇ ਕਮ ਇਹਨਾਂ ਨੂੰ ਮੁਆਵਜ਼ਾ ਦੇਣ ਲਈ ਉਹ ਐਲਾਨ ਤੇ ਕਰਕੇ ਜਾਓ, ਜਿਹੜਾ ਤੁਹਾਡਾ ਕੰਮ ਆ ਕਰਨਾ। ਤੇ ਤੁਸੀਂ ਫਿਰ ਯੂ ਟਰਨ ਹੀ ਆ, ਉਹ ਐਲਾਨ ਕਰਨ ਵੀ ਨਹੀਂ ਆਉਂਦੇ, ਡਰਦੇ। ਲੋਕੀਆਂ ਨੇ ਸ਼ਰੇਆਮ ਕਿਹਾ, ਪਿੰਡਾਂ 'ਚ ਜਾਣ ਡਿਆ ਵੀਰ ਜੀ ਬੜੇ ਦਿਨਾਂ ਦਾ, ਅੱਜ ਮੈਨੂੰ ਘੱਟੋ ਘੱਟ 9-10 ਦਿਨ ਹੋ ਗਏ ਆ ਪਿੰਡਾਂ 'ਚ ਜਾਣ ਡਿਆ। ਲੋਕੀ ਆਂਦੇ ਕਿਤੇ ਆਉਣ ਤੇ ਸਹੀ, ਇਹਨਾਂ ਨੂੰ ਵੱਟੇ ਵੱਟ ਨਾ ਭਜਾਇਆ ਤੇ ਅਸੀਂ ਤਾਂ ਆਖਿਓ।